ਮਹਾਰਾਜਾ ਜਗਜੀਤ ਸਿੰਘ ਨੇ ਰਾਜਧਾਨੀ ਫਗਵਾੜਾ ਬਣਾਈ ਹੋਈ ਸੀ। ਮਹਾਰਾਜਾ ਜਿਹੜੀ ਰੱਖ ਹੁੰਦੀ ਸੀ ਨਾ ਉਹ ਜ਼ੀਬਰਾ ਨਾਲ ਖਿੱਚੀ ਜਾਂਦੀ ਸੀ, ਜ਼ੀਬਰਾ ਹੁੰਦੇ ਸੀ ਉਹਨਾਂ ਕੋਲ। ਔਰ ਮਹਾਰਾਜਾ ਜੀ ਇੱਕ ਇਹੋ ਜਿਹੇ ਮਹਾਰਾਜਾ ਸੀ ਉਹ ਜਦੋਂ ਵੀ ਉਹਨਾਂ ਦਾ ਬਰਥਡੇ ਹੁੰਦਾ ਸੀ ਨਾ ਉਹ ਜੈਪੁਰ ਦੇ ਰਾਜਾ, ਪਟਿਆਲੇ ਦੇ ਰਾਜਾ ਔਰ ਬਹੁਤ ਸਾਰੇ ਰਾਜਾ ਨੂੰ ਲਿਆ ਕੇ ਨਾ ਇੱਕ ਸ਼ੋ ਕਰਦੇ ਹੁੰਦੇ ਸੀਗੇ, ਆਪਣੀ ਪਾਵਰ ਸ਼ੋ ਕਰਦੇ ਹੁੰਦੇ ਸੀਗੇ। ਉਹਨਾਂ ਹਰ ਬਰਥਡੇ ਦੇ ਆਪਣੇ ਆਪ ਨੂੰ ਸੋਨਾ ਚਾਂਦੀ ਤੇ ਹੋਰ ਬਹੁਮੁੱਲੇ ਰਤਨਾਂ ਦੇ ਨਾਲ ਆਪਣੇ ਭਾਰ ਜਿੰਨਾ ਤੋਲ ਕੇ ਤੇ ਗਰੀਬਾਂ ਦੇ ਵਿੱਚ ਵੰਡਿਆ ਕਰਦੇ ਸੀ। ਜਦੋਂ ਆਪਾਂ ਰਾਇਲ ਪੈਲਸ ਦੇਖਣੇ ਹੁੰਦੇ ਆ, ਪੁਰਾਣੇ ਰਾਜਾਵਾਂ ਮਹਾਰਾਜਾਵਾਂ ਦੀਆਂ ਨਿਸ਼ਾਨੀਆਂ ਦੇਖਣੀਆਂ ਹੁੰਦੀਆਂ ਤੇ ਆਪਾਂ ਸਿੱਧਾ ਰਾਜਸਥਾਨ ਵੱਲੋਂ ਭੱਜਦੇ ਹਾਂ, ਪਰ ਆਪਣੀਆਂ ਪੰਜਾਬੀ ਰਿਆਸਤਾਂ ਵੀ ਤਾਂ ਵੱਸਦੀਆਂ ਸੀ ਯਾਰ। ਜਦੋਂ ਪੰਜਾਬੀ ਰਿਆਸਤਾਂ ਦੀ ਗੱਲ ਆਉਂਦੀ ਹੈ ਤੇ ਕੋਈ ਇਹਨਾਂ ਦੇ ਮਹਿਲਾਂ ਨੂੰ ਲੱਭਦਾ ਹੀ ਨਹੀਂ। ਹੁਣ ਇਹ ਜਿੰਮਾ ਚੱਕਿਆ ਅਸੀਂ ਤੇ ਸਾਡੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਇਹੋ ਜਿਹੀਆਂ ਵੀਡੀਓ ਦੇਖਣ ਦੇ ਲਈ।